ਹਾਂਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ। ਮੈਂ ਜੈਲਦਾਰ। ਸੋ ਅੱਜ ਦਾ ਵਲੌਗ ਹੈ ਜੀ ਤੁਹਾਡੇ ਸਾਰਿਆਂ ਦੇ ਲਈ। ਅੱਜ ਸਾਡਾ ਟ੍ਰਿਪ ਹੈ ਜੀ ਸਾਡੇ ਪਿੰਡੋਂ ਸਿਲਵਨ ਲੇਕ ਤੋਂ 150 ਕਿਲੋਮੀਟਰ ਦੂਰ ਕੈਲਗਰੀ ਵਾਸਤੇ। ਸੋ ਅੱਜ ਦਾ ਵਲੌਗ ਮਿਸ ਨਾ ਕਰਿਓ, ਦੇਖਿਓ ਜ਼ਰੂਰ। ਰਸਤੇ ਦੇ ਵਿੱਚ ਅੱਜ ਮੌਸਮ ਥੋੜ੍ਹਾ ਖ਼ਰਾਬ ਹੈ, ਤੁਹਾਨੂੰ ਰਸਤੇ ਵਿੱਚ ਦਿਖਾਵਾਂਗੇ ਕਿ ਆਨ ਦਾ ਵੇ ਸਾਨੂੰ ਕਿਵੇਂ ਦੇ ਮੌਸਮ ਦੇ ਥਰੂ ਹੋ ਕੇ ਜਾਣਾ ਪੈਂਦਾ ਹੈ। ਅਤੇ ਉਸ ਤੋਂ ਬਾਅਦ ਫਿਰ ਸਾਡਾ ਪਲਾਨ ਹੈ ਸ਼ੋਪਿੰਗ ਸੈਂਟਰ ਜਾਣਾ। ਸੋ ਸ਼ੋਪਿੰਗ ਸੈਂਟਰ ਜਿਹੜਾ ਸਾਡਾ ਕੈਲਗਰੀ ਦਾ ਮੋਸਟ ਫੇਮਸ ਅਤੇ ਮੇਰਾ ਫੇਵਰਟ ਪਲੇਸ ਹੈ, ਜਿੱਥੇ ਮੈਂ ਆਲਵੇਜ਼ ਜਾਣਾ ਪਸੰਦ ਕਰਦਾ, ਮੀ ਵਿਦ ਮਾਈ ਵਾਈਫ। ਸੋ ਜਾਵਾਂਗੇ ਜੀ ਕ੍ਰੋਸ ਆਇਰਨ ਮਾਲ, ਅਤੇ ਜੋ ਵੀ ਆਪਾਂ ਉੱਥੇ ਕਰਦੇ ਹਾਂ ਤੁਸੀਂ ਉਹ ਸਭ ਕੁਝ ਦੇਖੋਗੇ ਅੱਜ ਦੇ ਵਲੌਗ ਦੇ ਵਿੱਚ। ਸੋ ਜੁੜੇ ਰਹੋ। ਤਾਂ ਅਗਲੀ ਜਿਹੜੀ ਸਟੋਰੀ ਹੋਊਗੀ ਉਹ ਤੁਸੀਂ ਦੇਖੋਗੇ ਔਨ ਦਾ ਵੇ ਡਰਾਈਵਿੰਗ ਦੇ ਵਿੱਚ। ਡਰਾਈਵ ਕਰਦੇ ਹੋਏ ਤੁਹਾਨੂੰ ਦਿਖਾਵਾਂਗੇ ਰਸਤਾ ਕਿਵੇਂ ਦੇ ਮੌਸਮ ਦੇ ਥਰੂ। ਅੱਜ ਸਨੋ ਸਟਰੋਮ ਚੱਲ ਰਿਹਾ ਹੈ, ਮੇਰੇ ਖਿਆਲ ਨਾਲ ਚੱਲ ਰਿਹਾ ਹੋਊਗਾ ਔਨ ਦਾ ਵੇ, ਬਟ ਫॉर ਸ਼ੋਰ ਹੋਊਗਾ, ਤੁਹਾਨੂੰ ਦਿਖਾਵਾਂਗੇ, ਜਿਹਦੇ ਥਰੂ ਹੋ ਕੇ ਆਪਾਂ 150 ਕਿਲੋਮੀਟਰ ਦੂਰ ਅੱਜ ਕੈਲਗਰੀ ਜਾਣਾ ਹੈ। ਸੋ ਜੁੜੇ ਰਹੋ ਸਾਡੇ ਨਾਲ। ਮਿਸਟਰ ਜੈਲਦਾਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਜੋ ਵੀ ਅਪਲੋਡ ਕਰਾਂਗੇ ਉਹ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਵੇ ਟੂ ਕੈਲਗਰੀ। ਹਾਂਜੀ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਅੱਜ ਸਾਡਾ ਟੂਰ ਹੈ ਜੀ ਕੈਲਗਰੀ ਵੱਲ ਨੂੰ। ਅੱਜ ਥੋੜ੍ਹੀ ਬਹੁਤੀ ਸ਼ੋਪਿੰਗ ਕਰਨੀ ਹੈ, ਹੋਰ ਵੀ ਇੱਕ ਦੋ ਨਿੱਕੇ ਦੁੱਕੇ ਕੰਮ ਆ, ਪਰ ਔਨ ਦਾ ਵੇ ਆ। ਹੁਣ ਅਸੀਂ ਡਰਾਈਵਿੰਗ ਕਰ ਰਹੇ ਹਾਂ ਮੈਂ, ਅਤੇ ਤੁਹਾਨੂੰ ਔਨ ਦਾ ਵੇ ਰਸਤੇ ਦਾ ਇਸ ਵੇਲੇ ਮਾਹੌਲ ਦਿਖਾਉਣੇ ਆ। ਬਰਫਾਂ ਪਈਆਂ ਨੇ ਅਤੇ ਸੜਕ ਦਾ ਹਾਲ ਦੇਖ ਲਓ ਕਿਵੇਂ ਆ। ਅਤੇ ਉੱਧਰ ਕੈਮਰਾ ਮਾਰੋ ਮਾੜਾ ਜਿਹਾ। ਇਹ ਪੂਰਾ ਥੋੜ੍ਹਾ ਵਿੰਡ ਵਾਲਾ ਸਟਰੋਮ ਚੱਲ ਰਿਹਾ ਜੀ ਸੜਕ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਆਲਾ ਦੁਆਲਾ ਵੀ ਥੋੜ੍ਹਾ ਉੱਧਰਲੇ ਪਾਸੇ ਨੂੰ ਕਰਕੇ ਦਿਖਾ ਦਿਓ। ਜਮਾਂ ਹੀ ਸਾਰੇ ਪਾਸੇ ਬਰਫਾਂ ਪਈਆਂ ਨੇ, ਚਿੱਟਾ ਮਾਹੌਲ ਹੋਇਆ ਪਿਆ। ਸਾਰੇ ਖੇਤ ਭਰੇ ਪਏ ਨੇ ਬਰਫਾਂ ਦੇ ਨਾਲ। ਠੀਕ ਹੈ ਜੀ, ਹੁਣ ਵਾਪਸ ਸਾਹਮਣੇ ਲਿਆਓ। ਟਰੱਕ ਜਾ ਰਿਹਾ ਜੀ, ਤੇ ਸਾਹਮਣੇ ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ। ਇਸ ਟਰੱਕ ਤੋਂ ਬਾਅਦ 1-2 ਗੱਡੀਆਂ ਦਿਖ ਰਹੀਆਂ ਨੇ, ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਦਿਖ ਰਿਹਾ। ਜਮਾਂ ਹੀ ਜਿੰਨੀ ਵੀ ਸਨੋ ਹੈ ਇਹ ਹਵਾ ਦੇ ਨਾਲ ਮਿਲ ਕੇ ਉੱਡ ਰਹੀ ਹੈ, ਤੇ ਇੱਦਾਂ ਦੇ ਮਾਹੌਲ 'ਚ ਸਾਨੂੰ ਗੱਡੀ ਚਲਾਉਣੀ ਪੈਂਦੀ ਹੈ, ਕਾਫੀ ਰਿਸਕੀ ਹੁੰਦੀ ਹੈ। ਤੇ ਬਾਕੀ ਦਾ ਅਸੀਂ ਤੁਹਾਨੂੰ ਹੁਣ ਮਿਲਦੇ ਹਾਂ ਸ਼ੋਪਿੰਗ ਸੈਂਟਰ ਪਹੁੰਚ ਕੇ। ਠੀਕ ਹੈ ਜੀ, ਜੁੜੇ ਰਹੋ, ਜਾਇਓ ਨਾ ਕਿਤੇ। ਮੈਂ ਕਿਹਾ ਜੀ ਤੁਹਾਨੂੰ ਸ਼ੋਪਿੰਗ ਸੈਂਟਰ ਜਾ ਕੇ ਮਿਲਦੇ ਹਾਂ, ਪਰ ਜੋ ਸਾਡਾ ਹੁਣ ਮਾਹੌਲ ਹੈ ਨਾ ਸਾਹਮਣੇ ਵਾਲਾ, ਜਿੱਦਾਂ ਆਪਾਂ ਕੰਟੀਨਿਊ ਕਰੀ ਜਾ ਰਹੇ ਹਾਂ ਕੈਲਗਰੀ ਵੱਲ ਨੂੰ, ਉੱਦਾਂ ਵਿੰਡ ਸਟਰੋਮ ਵੱਧਦਾ ਜਾ ਰਿਹਾ। ਸਾਨੂੰ ਕੈਸਾ ਘੇਰਿਆ ਵਿੰਡ ਸਟਰੋਮ ਨੇ। ਮੈਂ ਤੁਹਾਨੂੰ ਸਿਰਫ ਹੁਣ ਇਹ ਦਿਖਾਉਣਾ ਕਿ ਜਿਹੜੀਆਂ ਗੱਡੀਆਂ ਸਾਨੂੰ ਪਾਸ ਕਰਕੇ ਜਾ ਰਹੀਆਂ ਨੇ, ਆਪਾਂ ਹੁਣ ਹੌਲੀ ਚਲਾ ਰਹੇ ਹਾਂ, ਪਰ ਜਿਹੜੀਆਂ ਗੱਡੀਆਂ ਸਾਨੂੰ ਪਾਸ ਕਰਕੇ ਜਾ ਰਹੀਆਂ ਨੇ ਹੌਲੀ ਉੱਧਰ ਨੂੰ ਦਿਖਾਓ, ਉਹ ਗੈਪ ਹੋ ਰਹੀਆਂ ਨੇ, ਦਿਖ ਹੀ ਨਹੀਂ ਰਹੀਆਂ। ਮਤਲਬ ਗੈਪ ਦਾ ਮਤਲਬ ਇਹ ਨਹੀਂ ਆ ਵੀ ਕਿਤੇ ਮਤਲਬ ਕਿ ਮੋਹਰੇ ਵਿੰਡ ਸਟਰੋਮ ਦੇ ਵਿੱਚ ਜਾ ਕੇ ਬਿਲਕੁਲ ਉਹਦੀ ਵਿਜ਼ਿਬਿਲਿਟੀ ਘੱਟ ਜਾਂਦੀ ਆ। ਹੁਣ ਇੱਧਰੋਂ ਗੱਡੀ ਮੇਰੇ ਵੱਲੋਂ ਪਾਸ ਕਰ ਰਹੀ ਆ, ਇਹ ਜਾਊਗੀ ਉਹ ਤੱਕ ਜਾਂਦੇ ਮੋਹਰੇ ਤੁਸੀਂ ਦੂਰ ਤੱਕ ਦੇਖ ਸਕਦੇ ਹੋ। ਐਂ ਲੱਗ ਰਿਹਾ ਵੀ ਜਮਾਂ ਹੀ ਧੁੰਦ ਜੰਮੀ ਪਈ ਆ। ਧੁੰਦ ਇੱਧਰ ਬਹੁਤ ਘੱਟ ਪੈਂਦੀ ਆ, ਪਰ ਇਹ ਜਮਾਂ ਹੀ ਵਿੰਡ ਸਟਰੋਮ ਚੱਲਦਾ ਪਿਆ ਆ। ਹਵਾ ਦੇ ਵਿੱਚ ਬਰਫ਼ ਉੱਡ ਰਹੀ ਆ ਤੁਸੀਂ ਦੇਖ ਸਕਦੇ ਹੋ। ਹੁਣ ਹਿੱਲ ਚੜ੍ਹੇ ਆਪਾਂ, ਉਹ ਸਾਹਮਣੇ ਦੇਖਿਆ ਵੀ ਗੱਡੀਆਂ ਗੈਪ ਹੋਣੀਆਂ ਸ਼ੁਰੂ ਹੋ ਰਹੀਆਂ ਨੇ ਹੌਲੀ। ਇਹ ਸਟਰੋਮ ਦੇ ਅੰਦਰ ਜਾ ਰਹੀਆਂ ਨੇ ਗੱਡੀਆਂ। ਆਹ ਦੇਖ ਲਓ, ਇਹ ਸਾਡੇ ਤੋਂ ਬਾਹਲੀ ਹੱਦ 500 ਮੀਟਰ ਤੇ ਹੋਣੀ ਆ। 500 ਮੀਟਰ ਤੋਂ ਬਾਅਦ ਗੱਡੀਆਂ ਹੌਲੀ ਉਹਨਾਂ ਦੀ ਵਿਜ਼ਿਬਿਲਿਟੀ ਘੱਟ ਰਹੀ ਆ। ਸੋ ਇੱਦਾਂ ਦਾ ਮਾਹੌਲ ਹੁੰਦਾ ਹੈ ਸਿਆਲਾਂ ਦਾ, ਇਹ ਸਾਡੇ ਅਲਬਰਟਾ ਦਾ। ਹੋਰ ਪਾਸੇ ਵੀ ਬਰਫ਼ ਪੈਂਦੀ ਆ, ਵਾਹਵਾ ਪੈਂਦੀ ਆ, ਪਰ ਸਾਡੇ 6 ਮਹੀਨੇ ਲਗਾਤਾਰ ਬਰਫ਼ ਪੈਂਦੀ ਰਹਿੰਦੀ। ਐਤਕੀ ਬਹੁਤ ਘੱਟ ਪਈ ਆ। ਆਹ ਦੇਖੋ, ਇਹ 6 ਮਹੀਨੇ ਆ ਜਿਹੜੀ ਬਰਫ਼ ਪਈ ਹੋਇਆ ਨਾ ਖੇਤਾਂ ਦੇ ਵਿੱਚ, ਇਹ ਏਦਾਂ ਹੀ ਖੜੀ ਰਹਿਣੀ ਆ 6 ਮਹੀਨੇ। ਇਹਦੇ ਉੱਤੇ ਸੂਰਜ ਦੀ ਧੁੱਪ ਦਾ ਤੇ ਜਿਹੜੀ ਕੋਈ ਅਸਰ ਨਹੀਂ। ਧੁੱਪ ਦੇ ਨਾਲ ਵੀ ਇਹ ਬਰਫ਼ ਪਿਘਲਦੀ ਨਹੀਂ, 6 ਮਹੀਨੇ ਖੜੀ ਰਹਿੰਦੀ। ਜਿੰਨਾ ਚਿਰ ਗਰਮੀਆਂ ਨਹੀਂ ਸ਼ੁਰੂ ਹੁੰਦੀਆਂ, ਐਟਮੋਸਫੇਅਰ ਡਾਊਨ ਨਹੀਂ ਹੋਣਾ ਸ਼ੁਰੂ ਹੁੰਦਾ, ਟੈਂਪਰੇਚਰ ਡਾਊਨ ਨਹੀਂ ਸ਼ੁਰੂ ਮਤਲਬ ਟੈਂਪਰੇਚਰ ਅਪ ਨਹੀਂ ਹੋਣਾ ਸ਼ੁਰੂ ਹੁੰਦਾ, ਉਹਨਾਂ ਚਿਰ ਇਹ ਬਰਫ਼ ਨਹੀਂ ਪਿਘਲਣੀ। ਲਓ ਵੀ ਮਿੱਤਰੋ, ਪਹੁੰਚ ਗਏ ਆ ਆਪਾਂ ਆਪਣੀ ਪਹਿਲੀ
ਪਹਿਲੀ ਡੈਸਟੀਨੇਸ਼ਨ ਤੇ ਹੁਣ ਲੱਭਦੇ ਆ ਗੱਡੀ ਪਾਰਕ ਕਰਨੇ ਨੂੰ ਜਗ੍ਹਾ। ਥੋੜਾ ਔਖਾ ਮਾਮਲਾ ਹੈ ਗੱਡੀ ਪਾਰਕ ਕਰਨੇ ਵਾਲਾ। ਓਏ ਓਏ ਸਾਰੀਆਂ ਲਾਗੇ ਲਾਗੇ ਵਾਲੀਆਂ ਜਗ੍ਹਾ ਬੁੱਕ ਹੋਈਆਂ ਪਈਆਂ ਨੇ, ਦੂਰ ਤਾਂ ਫਿਰ ਆ ਹੁਣ ਜਮਾਂ ਹੀ ਐਂਡ ਤੇ ਆ ਕੇ ਆ ਖਾਲੀ ਪਈਆਂ ਨੇ ਹਨਾ। ਇੰਨੀ ਦੂਰ ਵੀ ਨਹੀਂ ਲਾਉਣੀ, ਉਹ ਵਾਪਸ ਪਿੱਛੇ ਨੂੰ ਬਹੁਤ ਜਾਣਾ ਪੈਣਾ ਤੁਰ ਕੇ। ਸੋ ਮੈਂ ਕਹਿੰਦਾ ਵੀ ਚਲੋ ਇੱਥੇ ਹੀ ਲਾ ਦਿੰਦੇ ਆ, ਇੱਥੇ ਹੀ ਲਾ ਦਿੰਦੇ ਆ ਭਰਾਵਾ। ਗੱਡੀ ਲਾਈਨਾਂ ਲੂਨਾਂ ਤਾਂ ਹੁਣ ਕੀ ਦਿਸਣੀਆਂ ਗੱਡੀ। ਉਹ ਖਰਚਾ ਮਿੱਤਰਾ, ਪਹਿਲਾਂ ਗੱਡੀ ਤਾਂ ਲਾਉਣ ਦਿਆ ਕਰੋ, ਕੱਢਣ ਤੁਸੀਂ ਪਹਿਲਾਂ ਹੀ ਲਾ ਪੈਂਦੇ ਆ। ਜਮਾਂ ਹੀ ਕੰਡੇ ਵਾਲਾ ਕੰਮ ਹੋਇਆ ਪਿਆ। ਜਿਵੇਂ ਆ ਦੇਖੋ ਪਿੱਛੇ ਰਿਵਰਸ ਕੈਮਰਾ ਚੱਲਣ ਡਿਆ, ਪਿੱਛੇ ਨੂੰ ਪਤਾ ਲੱਗਦਾ ਵੀ ਕਿੰਨੀ ਪਿੱਛੇ ਲੈ ਕੇ ਜਾਣੀ ਐ। ਆ ਪਹੁੰਚ ਗਈ ਟਿਕਾਣੇ ਤੇ। ਇਹ ਆ ਬਸ ਇੱਥੇ ਤੱਕ ਲਾਉਣੀ ਹਾਂਜੀ ਚਲੋ ਗੱਡੀ ਲੱਗ ਗਈ ਆ ਪਾਰਕਿੰਗ ਤੇ। ਹੁਣ ਚੱਲਦੇ ਆ ਆਪਾਂ ਉਹ ਜਾਣਾ ਆਪਾਂ ਉਧਰ ਨੂੰ, ਬਾਕੀ ਇੱਧਰ ਜਾ ਕੇ ਬਣਾਉਣੇ ਆ। ਦੇਖ ਲਓ ਵੀ ਬੁਰੇ ਹਾਲ ਨੇ ਠੰਡਾਂ ਦੇ ਵਿੱਚ। ਓਹੋ ਨੰਗੇ ਹੱਥ ਨੇ, ਜਮਾਂ ਹੀ ਲਾਲ ਹੋਏ ਪਏ ਨੇ, ਆਕੜ ਗਏ। ਅੱਜ ਟੈਂਪਰੇਚਰ -26 ਆ ਜੀ। ਫੇਰ ਵੀ ਸਾਨੂੰ ਟਿਕਾ ਨਹੀਂ ਆ। ਆ ਲੈ ਆ ਗੱਡੀ ਪਾਉਂਦੀ ਆ ਰੋੜੀਆਂ, ਠੀਕ ਹੈ ਜੀ। ਬਰਫ਼ ਦੇ ਉੱਤੇ ਵੀ ਸਲਿੱਪ ਨਾ ਹੋਵੇ ਨਾ ਕੋਈ ਗੱਡੀ ਵਗੈਰਾ, ਐਕਸੀਡੈਂਟ ਘੱਟ ਹੋਣ, ਤੇ ਇੱਦਾਂ ਬਜਰੀ ਪਾਉਂਦੇ ਆ ਜੀ ਉੱਤੇ, ਰੋੜੀਆਂ ਪਾ ਕੇ ਚਲ ਜਾਂਦੇ ਨੇ, ਠੀਕ ਆ ਜੀ। ਇਹ ਸਾਡਾ ਪਹੁੰਚ ਗਏ ਜੀ ਆਪਾਂ ਆਪਣੀ ਪਹਿਲੀ ਡੈਸਟੀਨੇਸ਼ਨ ਤੇ। ਮਜਬੂਰੀ ਆ, ਦਸਤਾਨੇ ਵੀ ਨਹੀਂ ਪਾਏ, ਟਾਵਰ ਸ਼ਕੀਨੀ ਸਾਡੀ ਖਰਾਬ ਹੁੰਦੀ ਆ। ਕ੍ਰੋਸ ਆਇਰਨ ਐਂਟਰੀ ਨੰਬਰ 3, ਵੈਲਕਮ ਟੂ ਕ੍ਰੋਸ ਆਇਰਨ। ਉਧਰਲੇ ਪਾਸੇ ਲਾਈ ਆਈ ਆਪਾਂ ਗੱਡੀ ਵੜ ਗਏ ਅੰਦਰ ਨਿੱਘ। ਚਲੋ ਜੀ ਐਂਟਰੀ, ਬਾਕੀ ਅੰਦਰ ਜਾ ਕੇ ਕਰਦੇ ਹਾਂ ਗੱਲਬਾਤ। ਹਾਂਜੀ ਚੇਤਾ ਭੁੱਲ ਗਿਆ ਸੀ ਖਾਣਾ ਲੈਣ ਵੇਲੇ ਵੀ ਮੈਂ ਤਾਂ ਬਲੌਗ ਵੀ ਬਣਾ ਰਿਹਾ ਨਾਲ। ਹੁਣ ਆਲਮੋਸਟ ਖਾ ਹੋ ਗਿਆ, ਆਲਮੋਸਟ ਕੀ ਖਾ ਹੀ ਲਿਆ ਸਾਰਾ। ਪਲੇਟਾਂ ਬੰਨੇ ਲੱਗੀਆਂ ਪਈਆਂ ਨੇ ਤੇ ਸੀਗਾ ਬੜਾ ਹੀ ਸਵਾਦ, ਮਤਲਬ ਕਿ ਰეკਮੈਂਡ ਕਰਦਾ ਆਹਾ ਵਿਲਾ ਮਦੀਨਾ। ਜੇ ਕੋਈ ਇੱਥੋਂ ਦੇਖ ਰਹੇ ਹੋਊਗੇ, ਠੀਕ ਹੈ, ਚੱਕ ਦਿਓ ਫੱਟੇ। ਤੇ ਆ ਮਿਲਿਆ ਡੈਜ਼ਰਟ ਬਕਲਾਵਾ, ਵਾਓ ਇਹ ਤਾਂ ਬੜਾ ਹੀ ਸਵਾਦ ਹੁੰਦਾ। ਇਹਦੇ ਚਿੱਬ ਕੱਢਣੇ ਆਪਾਂ। ਫੂਡ ਤਾਂ ਫਿਨਿਸ਼ ਹੋ ਗਿਆ, ਸੌਰੀ। ਚੱਲ ਖਾਣ ਇਹ ਵੀ ਐਂਡ ਤੇ ਆ ਕੇ ਚੇਤਾ ਕਰਾਇਆ ਮੇਰੀ ਘਰ ਵਾਲੀ ਨੇ ਵੀ ਤੁਸੀਂ ਤਾਂ ਬਲੌਗ ਬਣਾਉਂਦੇ ਪਏ ਸੀ, ਖਾਣਾ ਲੈਣ ਵੇਲੇ ਕਾਹਤੇ ਨਹੀਂ ਬਲੌਗ ਬਣਾਇਆ। ਮੈਨੂੰ ਚੇਤਾ ਹੀ ਭੁੱਲ ਗਿਆ ਜੀ। ਚਲੋ ਫਿਨਿਸ਼, ਅੱਗੇ ਮਿਲਦੇ ਆ। ਲੰਗਰ ਪਾਣੀ ਫੁੱਲ ਹੋ ਗਿਆ ਜੀ, ਢਿੱਡ ਨੂੰ ਹੁਣ ਜਮਾਂ ਹੀ ਸਾਹ ਨਹੀਂ ਆ ਰਿਹਾ। ਤੁੰਨ ਕੇ ਖਾ ਲਿਆ, ਪਰ ਫਿਰ ਵੀ ਥੋੜ੍ਹਾ ਬਹੁਤਾ ਬਚ ਗਿਆ ਸੀ, ਉਹ ਸੁੱਟਣਾ ਪਿਆ ਕਿਉਂਕਿ ਮਤਲਬ ਕਿ ਹਿੰਮਤ ਹੀ ਨਹੀਂ ਸੀ ਕਿ ਉਹਨੂੰ ਫਿਨਿਸ਼ ਕਰ ਦਈਏ ਸਾਰੇ ਨੂੰ। ਤੇ ਹੁਣ ਆਪਾਂ ਤੁਰ ਪਏ ਹਾਂ ਨੈਕਸਟ ਵਾਕਿੰਗ ਸ਼ਾਪਿੰਗ ਸੈਂਟਰ ਦੇ ਵਿੱਚ ਤੁਰੇ ਜਾਂਦੇ ਆ, ਠੀਕ ਹੈ ਜੀ। ਆਹ ਦੁਕਾਨ ਸਾਡੀ ਛੱਲੇ ਛੁੱਲੇ ਜੇ ਇਹ ਪਸੰਦ ਆਈ ਹੈ ਮੈਡਮ ਜੀ ਨੂੰ। ਇਹ ਲੱਭ ਰਹੀ ਹੈ ਮਿਕੀ ਮਾਊਸ, ਪਤਾ ਨਹੀਂ ਇਹਦੇ ਵਿੱਚ ਹੋਊਗਾ ਕਿ ਨਹੀਂ ਹੋਊਗਾ। ਆ ਲਓ, ਮਿਲਿਆ ਕੁਛ ਘੈਂਟ ਆ, ਵਧੀਆ ਗੁੱਡ ਆ।
ਜੋ ਵੀ ਤੁਸੀਂ ਪਸੰਦ ਕਰੋਗੇ ਗੁੱਡੇ ਹੋਗਾ ਜੀ। ਸੈਂਟਾ ਐਂਡ ਮੀ। ਚਲੋ ਮਿਲਦੇ ਹਾਂ ਅਗਲੇ 'ਚ, ਅਗਲੀ ਵॉक-इन ਕਰਦੇ ਹਾਂ। ਕ੍ਰਿਸਮਸ ਤੇ ਨਵੇਂ ਸਾਲ ਕਰਕੇ ਗਾਹ ਪਿਆ ਜੀ ਪੂਰਾ। ਤੁਸੀਂ ਦੇਖ ਸਕਦੇ ਹੋ ਕਰਾਊਡ ਐਵਰੀਵੇਅਰ, ਸਾਰੇ ਪਾਸੇ ਰਸ਼ ਹੀ ਰਸ਼ ਹੈ। ਜਿੱਧਰ ਮਰਜ਼ੀ ਚਲ ਜਾਓ, ਦੁਕਾਨਾਂ ਦੇ ਬਾਹਰ ਵੇਟਿੰਗ ਦੇ ਵਿੱਚ ਖੜਨਾ ਪੈਂਦਾ। ਉਹ ਤੁਸੀਂ ਪਰੇ ਦੇਖ ਸਕਦੇ ਹੋ ਜਿੱਥੇ ਫੋਟੋ ਸੈਸ਼ਨ ਹੁੰਦਾ ਹੈ, ਉਹ ਵੀ ਥੋੜ੍ਹੇ ਜਿਹੇ ਅੱਗੇ ਜਾ ਕੇ ਦਿਖਾਉਂਦੇ ਆ। ਹਜੇ ਆਪਾਂ ਖੜ੍ਹੇ ਹਾਂ ਜੀ ਸ਼ਾਪਰ ਦੇ ਬਾਹਰ, ਮੈਡਮ ਜੀ ਕੁਛ ਲੈਣ ਗਏ ਨੇ। ਪਰ ਆਹ ਦੁਕਾਨ ਦੇ ਬਾਹਰ ਅੰਦਰ ਵੀ ਭਰਿਆ ਪਿਆ ਰਸ਼ ਪੂਰਾ, ਠੀਕ ਹੈ ਜੀ। ਅਤੇ ਉਹਦੀ ਵੇਟਿੰਗ ਦੇ ਵਿੱਚ ਆਹ ਦੇਖ ਸਕਦੇ ਹੋ ਕਿੰਨੇ ਜਣੇ ਖੜ੍ਹੇ ਨੇ। ਤੇ ਵੇਟਿੰਗ ਇਜ਼ ਵੈਰੀ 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 ਹਾਰਡ, ਯੂ ਨੋ ਵਾਟ ਆਈ ਮੀਨ। ਅਤੇ ਖੜਨਾ ਪੈਣਾ। ਵਾਹਿਗੁਰੂ। ਚਲੋ ਜੀ, ਜੋ ਲੈਣ ਗਈ ਦੁਕਾਨ ਤੋਂ ਮਿਲਿਆ ਨਹੀਂ ਆਪਾਂ ਨੂੰ, ਬਟ ਇੱਥੇ ਹੁੰਦਾ ਸਾਰਿਆਂ ਦਾ ਫੋਟੋ ਸ਼ੂਟ ਕ੍ਰਿਸਮਸ ਦੇ ਰਿਗਾਰਡਿੰਗ। ਕਰਾਉਣੀ ਤੁਸੀਂ ਫੋਟੋ? ਮੇਰੀ ਖਿੱਚ ਦਿਓ। ਆਹ ਫੜੋ ਕੈਮਰਾ। ਫੋਟੋ ਤਾਂ ਨਹੀਂ ਖਿਚਾਣੀ ਵਿੱਚ। ਮਾਸਕ ਲਾ ਕੇ ਜਿੱਦਾਂ ਫੋਟੋ ਖਿਚਾ ਰਹੀ ਹੈ, ਕੀ ਫਾਇਦਾ ਮਾਸਕ ਦਾ? ਚੁਗਲੀ ਨਹੀਂ ਮਾਰਨੀ। ਅੱਛਾ ਤੁਸੀਂ ਫੋਟੋ ਨਹੀਂ ਖਿੱਚਣੀ, ਮੇਰੀ ਬਸ ਵੀਡੀਓ ਬਣਾ ਦੇ ਇਹਦੇ ਵਿੱਚ। ਇੱਧਰ ਖਿੱਚ ਦੇ, ਇੱਧਰ। ਉਹ ਪਿੱਛੇ ਤੁਸੀਂ ਵੀ ਤਾਂ ਮਾਸਕ ਲਾਇਆ। ਹੈ ਫੋਟੋ ਖਿੱਚਣੀ ਕਿ ਵੀਡੀਓ ਬਣਾਉਣੀ? ਵੀਡੀਓ ਬੰਦ ਕਰਤੀ? ਨਹੀਂ ਕੀਤੀ। ਹੈ ਚੱਲਦੀ ਪਈ ਹੈ, ਉੱਥੇ ਜਾ ਕੇ ਬਣਾਓ ਨਾ ਵੀਡੀਓ ਦੇ ਵਿੱਚ। ਪਿੱਛੇ ਜਾ। ਵੀਡੀਓ ਫੋਟੋ ਸੈਸ਼ਨ ਹੁੰਦਾ ਪਿਆ, ਹੁਣ ਵੀਡੀਓ ਬੰਦ ਕਰਕੇ ਫੋਟੋ ਖਿਚਾਉਣੀ ਪੈਣੀ ਹੈ। ਕਲੋਜ਼ਅਪ ਆਈ, ਕਲੋਜ਼ਅਪ ਹੀ ਆ। ਯਾ ਹੁਣ ਆਪਾਂ ਵੀਡੀਓ ਨੂੰ ਇੱਥੇ ਬੰਦ ਕਰਦੇ ਹਾਂ। 2-4 ਫੋਟੋਆਂ ਖਿਚਾ ਲਈਏ ਆਪਾਂ, ਠੀਕ ਆ ਪਲੀਜ਼। ਚਲੋ ਜੀ, ਜਾਂਦੇ ਜਾਂਦੇ ਲਾਸਟ ਲੁੱਕ ਦੇ ਦਈਏ ਤੁਹਾਨੂੰ। ਬਣਿਆ ਹੋਇਆ ਪੂਰਾ, ਇੱਥੇ ਚੱਲਦਾ ਪੂਰਾ ਫੋਟੋ ਸ਼ੂਟ, ਚੱਲੂਗਾ ਨਵੇਂ ਸਾਲ ਤੱਕ। ਵੀ ਹੁਣ ਫਾਈਨਲੀ ਆਪਾਂ ਜਿੰਨਾ ਕੁ ਸਮਾਨ ਲੈਣਾ ਸੀ, ਆਹ 4-5 ਬੈਗ ਖਰੀਦ ਲਿਆ। ਤੇ ਹੁਣ ਆਪਾਂ ਆਲਮੋਸਟ ਨਿਕਲੀਏ ਇੱਥੋਂ ਸ਼ਾਪਿੰਗ ਸੈਂਟਰ ਤੋਂ, ਠੀਕ ਹੈ ਜੀ। ਤੇ ਹਜੇ ਇਦੋਂ ਬਾਅਦ ਆਪਾਂ ਜਾਣਾ ਰਿਸ਼ਤੇਦਾਰਾਂ ਦੇ, ਠੀਕ ਹੈ ਜੀ। ਰਿਸ਼ਤੇਦਾਰਾਂ ਨਹੀਂ, ਸੱਚ ਘਰੇ ਜਾਣਾ ਆਪਣੇ। ਸ਼ਾਮ ਨੂੰ ਸਾਨੂੰ ਕ੍ਰਿਸਮਸ ਪਾਰਟੀ ਹੈ। सो चलो चलें अब यहाँ से घर की गड्डी की तरफ। ਆਪਾਂ ਨਾ ਓਏ ਹੋਏ ਗੋਲੀ ਪਾ ਕੇ ਮੈਡਮ ਜੀ ਨੂੰ ਇੱਧਰ ਨੂੰ ਆ ਗਏ ਆ, ਕਿਉਂਕਿ ਹੁਣ ਉੱਥੇ ਸਫੋਰਾ ਦੇ ਵਿੱਚ ਮੈਂ ਤਾਂ ਕੀ ਕਰਨਾ ਸੀ, ਮਗਰ ਮਗਰ ਪੂੰਛਾਂ ਨੂੰ ਘੁੰਮਣਾ ਸੀ। ਆਪਾਂ ਹੁਣ ਬਾਹਰ ਆਏ ਆ, ਆ ਬੂਟਾ ਦੀ ਦੁਕਾਨ ਦਿਖਦੀ ਆ, ਆਹ ਪੁੱਠਾ ਹੀ ਹੋਣਾ, ਕੋਈ ਫਰੰਟ ਕੈਮਰਾ ਚੱਲਦਾ ਆਲਡੋ। ਇੱਥੇ ਦੇਖਦੇ ਆ ਕੋਈ ਜਿੱਤੀ ਜੱਤੀ ਘੈਂਟ ਜੀ ਜੇ ਮਿਲ ਜਵੇ। ਓਹੋ ਕੰਮ ਤਾਂ ਔਖਾ ਹੀ ਆ ਜੈਲਦਾਰਾ। ਓਹੋ ਕੈਮਰਾ ਵਲੌਗ ਬਣਾਉਣਾ ਕਿਹੜਾ ਸੌਖੀ ਗੱਲ ਆ। ਓਹੋ ਤਰ੍ਹਾਂ ਤਰ੍ਹਾਂ ਦੇ ਜੂਤੇ ਫਰੰਟ ਦੂਜੇ ਕੈਮਰੇ ਤੋਂ ਆਉਣੇ ਆ। ਇਹ ਕਹਿੰਦਾ ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹਨੇ 'ਚ ਤਾਂ ਮਿੱਤਰਾਂ ਦੇ ਬੂਟ ਆਉਂਦੇ ਆ। ਆਹ ਫਿਰ ਦੇਖ ਸਕਦੇ ਆ ਮਿੱਤਰਾਂ ਦੇ ਬੂਟ, ਸੱਪ ਬਣਿਆ ਪੂਰਾ, ਚੱਬ ਕੱਢਦਾ। ਕਿਸੇ ਤੇ ਬਣਿਆ ਸੱਪ, ਕਿਸੇ ਤੇ ਬਣੀਆਂ ਭੁੰਡੀ, ਕਿਸੇ ਤੇ ਬਣਿਆ ਸ਼ੇਰ, ਠੀਕ ਆ। ਕੋਈ ਝਗਿਆੜੇ ਕੱਢਦਾ ਤੇ ਕਿਤੇ ਸ਼ੇਰ ਫਿਰ ਆ ਗਿਆ। ਮਤਲਬ ਕਿ ਆਲ ਟੁਗੈਦਰ ਵਧੀਆ ਦੁਕਾਨ ਆ, ਜਹਾਂ ਪੇ ਜੂਤੇ ਬਹੁਤ ਘੈਂਟ ਆ, ਚਮਕੀਲੇ ਜੇ ਰੰਗ ਬਰੰਗੇ ਜੇ, ਹੋਰ ਤਰ੍ਹਾਂ ਦੇ ਰੰਗਾਂ ਵਾਲਾ ਵੀ ਮਿਲਦਾ। मतलब कि चिब कट जूते मिल जाते हैं यहाँ पे, ठीक है जी। हम आप देख लिए कुछ
ਆ ਗਏ ਮੁੜ ਕੇ ਦੁਬਾਰਾ ਬੂਟਾਂ ਵਾਲੀ ਦੁਕਾਨ ਤੇ। ਆਪਾਂ ਨੂੰ ਕੁਝ ਨਹੀਂ ਪਸੰਦ ਆਇਆ। ਹਾਂਜੀ ਮੈਡਮ ਜੀ, ਕੀ ਲਿਆ ਤੁਸੀਂ? ਇਹ ਕੀ ਆ? ਇਹ ਕਾਹਦੇ ਵਾਸਤੇ ਆ? ਕਾਹਦੇ ਵਾਸਤੇ ਹੈ? ਮੂਲੀ ਹੈ ਮੂੰਹ ਲਈ। ਅੱਛਾ, ਇਹ ਮੂੰਹ ਵਾਸਤੇ ਆ। ਕੀ ਮੂੰਹ ਵਾਲਾ ਕੀ ਪ੍ਰਾਈਮਰ ਆ? ਕੀ ਆ? ਕਿਹੜਾ ਰੰਗ ਰੁੰਗ? ਐ ਪੂਰੀ ਗਾਰੰਟੀ ਵਾਲਾ ਰੰਗ ਆ, ਲਿਥੂਗਾ ਨਹੀਂ ਮੁੜ ਕੇ ਕਦੀ? ਨਹੀਂ। ਚਲੋ ਵਧੀਆ ਗੱਲ ਹੈ। ਉਹਦਾ ਸਮਾਨ ਬਾਵਾ ਮਿਲਦਾ ਇੱਥੇ। ਆ ਕੋਈ ਯੂਜ਼ ਜਾਜ ਕਰਨ ਵਾਲਾ ਵੀ ਹੈਗਾ, ਆਂਦੇ ਨਾ ਫॉर ਯੂਜ਼ ਓਨਲੀ ਵਨ ਟਾਈਮ ਇਹ ਉਹ। ਬਾਕੀ ਪੇਮੈਂਟ ਵਾਲੀ ਲਾਈਨ ਬਾਬਾ ਲੰਬੀ ਆ। ਚਲੋ ਪੇ ਕਰਕੇ ਆਪਾਂ ਨਿਕਲਦੇ ਹਾਂ ਫਿਰ ਤੋਂ ਫਟਾਫਟ। ਲਓ ਜੀ ਥੱਕ ਹਾਰ ਕੇ ਵੱਡੀ ਸਾਰੀ ਲਾਈਨ ਕ੍ਰਾਸ ਕਰਕੇ ਪਹੁੰਚ ਗਏ ਆਪਾਂ ਕਾਊਂਟਰ ਤੇ। ਬਿੱਲ ਬਣਾਉਣੇ, ਦੇਖਦੇ ਹਾਂ ਕਿੰਨੇ ਦਾ ਚੂਨਾ ਲੱਗਾ ਸਾਨੂੰ। ਇਹ ਬੀਬੀਆਂ ਦੇ ਮੂੰਹ ਤੇ ਚੂਨਾ ਲਗਾਉਣ ਲਈ ਸਾਨੂੰ ਆਪਣੇ ਬਟੂਏ ਨੂੰ ਚੂਨਾ ਲਾਉਣਾ ਪੈਂਦਾ ਹੈ। ਤੇ ਇਹ ਅੱਖਾਂ ਦੁਬਾਰਾ ਕੱਢ ਕੇ ਦਿਖਾਓ। ਦੁਬਾਰਾ ਖਤਰਨਾਕ ਸਟਾਈਲ ਦੇ ਨਾਲ ਘੂਰੀ ਦੁਬਾਰਾ ਇੱਧਰ ਸਟਾਈਲ ਪੋਜ। ਦੁਬਾਰਾ ਅੱਖਾਂ ਕੱਢਿਓ, ਮੈਂ ਡਰਨਾ। ਓਹੋ ਮੈਂ ਡਰ ਗਿਆ। ਤੇ ਓ ਹਾਈ ਦੇਅਰ, ਉਧਰ ਆਵਾਜ਼ ਪੈ ਰਹੀ ਆ। ਓ ਮਾਈ ਗੁੱਡਨੈਸ। ਬਣਾਉਂਦੇ ਬਿੱਲ, ਦੇਖਦੇ ਆ ਕਿੰਨੇ ਡਾਲਰ ਦਾ। ਯੈਸ, ਫੋਨ ਨੰਬਰ। ਦੋ ਚੀਜ਼ਾਂ ਨੇ, ਚਲੋ ਕੋਈ ਨਹੀਂ ਹੈ, ਇੰਨਾ ਕੁ ਤਾਂ ਬਣਦਾ। 5723 is your total today. How did you want to pay? Big credit. ਕ੍ਰੈਡਿਟ ਕਾਰਡ ਨਾ, ਮੈਂ ਪੇ ਕਰ ਦਿੰਦਾ। Okay. ਕ੍ਰੈਡਿਟ ਕਾਰਡ। And I'm making the gift to Jahan. Yeah. ਚਲੋ ਕੋਈ ਨਹੀਂ, ਹੁਣ ਇੰਨਾ ਕੁ ਤਾਂ ਹੁੰਦਾ। ਮਾਸਟਰ ਕਾਰਡ ਯਾ ਲੁਕੋ ਲਈਏ ਕਾਰਡ, ਥੋੜੀ ਨੰਬਰ ਥੋੜੀ ਦਿਖਾਉਣਾ ਆਪਣਾ। ਓਕੇ 0 ਲੈ ਵੀ ਜੱਟਾ ਹੋ ਗਿਆ ਅਪਰੂਵ। ਆਲਰਾਈਟ, ਥੈਂਕ ਯੂ ਸੋ ਮਚ, ਥੈਂਕ ਯੂ। देखो मेरे gift। ਅੱਛਾ ਗਿਫਟ ਮਿਲੇ। ਉਹ ਵਾਓ, ਆ 2 ਚੀਜ਼ਾਂ ਖਰੀਦੀਆਂ ਸੀ ਤੇ 3 ਚੀਜ਼ਾਂ ਗਿਫਟ ਮਿਲ ਗਈਆਂ ਨੇ। ਵਾਹ ਜੀ ਵਾਹ। ਨਾਲ ਆ ਦਿੱਤਾ ਬੈਗ। ਮੈਡੀਕੋਰ ਆਪਕਾ ਤਾਂ ਅੱਜ ਦਿਨ ਬਣ ਗਿਆ। ਓ ਮਾਈ ਗॉड। ਚਲੋ ਹੁਣ ਨਿਕਲਦੇ ਹਾਂ ਆਪਾਂ ਇੱਥੋਂ। ਉਹ ਹੋ ਗਿਆ, ਵਾਪਸ ਵੀ ਜਾਣਾ ਪਿੰਡ ਨੂੰ ਆਪਾਂ। ਹਾਂਜੀ, ਅੱਜ ਦਾ ਟ੍ਰਿਪ ਟੂ ਕੈਲਗਰੀ ਖਤਮ ਕਰਕੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਪਿੰਡ ਨੂੰ। ਤੇ ਤੁਸੀਂ ਦੇਖ ਸਕਦੇ ਹੋ ਵੀ ਹੁਣ ਸਾਡਾ ਮੌਸਮ ਬਿਲਕੁਲ ਸਾਫ਼ ਹੈ। ਸਨੋਸਟੋਰਮ ਸਵੇਰੇ ਚੱਲਦਾ ਸੀ, ਪਰ ਹੁਣ ਜਮਾਂ ਹੀ ਕਲੀਅਰ ਹੈ। ਸੜਕਾਂ ਵੀ ਸਾਫ਼ ਨੇ ਤੇ ਕੋਈ ਵਿੰਡ ਸਟਰੋਮ ਨਹੀਂ ਹੈਗਾ, ਸਨੋਸਟੋਰਮ ਨਹੀਂ ਹੈਗਾ। ਸੋ ਇਸ ਉਮੀਦ ਨਾਲ ਕਿ ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਜਮਾਂ ਹੀ ਵਧੀਆ ਲੱਗਿਆ ਹੋਊਗਾ। ਤੇ ਆਪਣੇ ਕਮੈਂਟ ਕਰਿਓ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਸਾਡੇ ਚੈਨਲ ਨੂੰ ਤੇ ਬੈਲ ਆਈਕਨ ਜ਼ਰੂਰ ਦਬਿਓ, ਤਾਂ ਜੋ ਤੁਹਾਨੂੰ ਜੇ ਅਸੀਂ ਇਨ ਫਿਊਚਰ ਆਪਾਂ ਕੋਈ ਵੀ ਕੁਝ ਵੀ ਅਪਲੋਡ ਕਰਦੇ ਆ ਤੇ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਜਾਵੇ। ਠੀਕ ਹੈ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ ਅੱਜ ਦਾ ਸਾਡਾ ਵਲੌਗ ਦੇਖਣ ਲਈ। ਜਿਉਂਦੇ ਵਸਦੇ ਰਹੋ ਤੇ ਮਿਲਾਂਗੇ ਅਗਲੀ ਵਾਰੀ ਨਵੀਂ ਚੀਜ਼ ਦੇ ਲੈ ਕੇ, ਨਵੇਂ ਵਲੌਗ ਦੇ ਨਾਲ। ਥੈਂਕ ਯੂ।